ਅੱਜ ਕੱਲ੍ਹ ਨਾ ਵਾਇਰਲ ਬੜੀ ਡਿਜ਼ੀਜ਼ ਚੱਲੀ ਹੋਈ ਆ, ਵਾਇਰਸ ਦਾ ਬੜਾ ਅਟੈਕ ਚੱਲਦਾ ਪਿਆ। ਇੱਦਾਂ ਹੀ ਖੁਰਾਕ ਨੂੰ ਕੀ ਦੇ ਰਹੇ ਅੱਜ ਕੱਲ੍ਹ? ਬਾਈ ਇਹਨੂੰ ਰੋਟੀ ਖਾਂਦਾ ਸੀ ਸਾਦਾ, ਬਸ ਰੋਟੀ ਸਾਲਣ ਨਾਲ ਖਾਂਦਾ ਸੀ ਜੀ, ਉਹ ਛੱਡ ਗਿਆ। ਹੁਣ ਦੁੱਧ ਨਾਲ ਰਸ ਪਾ ਕੇ ਦੇਈਦਾ, ਦੁੱਧ ਦੇਈਦਾ। ਤੁਸੀਂ ਇਹਦੀ ਵੈਕਸੀਨੇਸ਼ਨ ਕਰਾਈ ਹੈ? ਦੱਸੋ। ਵੈਕਸੀਨੇਸ਼ਨ ਇਹ ਤਾਂ ਜ਼ਿਆਦਤੀ ਕਰਦੇ ਪਏ ਨਾ ਤੁਸੀਂ। ਆ ਦੇਖੋ ਮੂੰਹ ਚ ਨਾ ਮਾੜਾ ਵੀ ਬਹੁਤ ਹੋ ਗਿਆ। ਨਹੀਂ ਉਹ ਬਹੁਤ ਜ਼ਿਆਦਾ ਇਹ